ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਸੀਗੇ ਖੇਤ ਅਤੇ ਖੇਤ ਆਪਾਂ ਸਿੱਟਣ ਆਏ ਸੀ ਫੱਕ ਝੋਨੇ ਜੀ। ਕੱਲ੍ਹ ਫੱਕ ਲਿਆਉਂਦੀ ਸੀ ਆਪਾਂ ਅਤੇ ਅੱਜ ਆਪਾਂ ਸਿੱਟਣ ਆਏ ਸੀ। ਅੱਜ ਹੈਗੀ ਹੈ 1 ਤਰੀਕ ਅਤੇ ਤੁਸੀਂ ਦੇਖ ਸਕਦੇ ਹੋ ਫੱਕ ਆਪਾਂ ਸਿੱਟਤੀ, ਪਾਣੀ ਲੱਗੀ ਜਾਂਦਾ ਫੱਕ ਨੂੰ। ਅਤੇ ਹੁਣ ਆਪਾਂ ਉਦੋਂ ਬਾਅਦ ਚੱਲਾਂਗੇ ਤਲਵੰਡੀ ਸਾਬੋ ਤਖ਼ਤ ਸ੍ਰੀ ਦਮਦਮਾ ਸਾਹਿਬ। ਆਪਾਂ ਜਾਣਾ ਹੈਗਾ ਮੱਥਾ ਟੇਕਣ ਅੱਜ। ਅਤੇ ਹੁਣ ਆਪਾਂ ਸਵੇਰੇ ਸਵੇਰੇ ਕੁਛ ਨਾਲ ਤਾਂ ਠੰਡ ਹੁੰਦੀ ਆ ਅਤੇ ਹੁਣ ਆਪਾਂ ਸਿੱਟਦੀ ਫੱਕ, ਫੱਕ ਨੂੰ ਬਸ ਪਾਣੀ ਲੱਗ ਜਾਂਦੇ ਹੋ ਅਤੇ ਫਿਰ ਚੱਲਦੇ ਆਪਾਂ ਘਰ। ਅੱਜ ਮੌਸਮ ਬਹੁਤ ਠੀਕ ਆ, ਹਵਾ ਚੱਲਦੀ ਆ, ਠੰਡਾ ਮੌਸਮ ਵੀ। ਅਤੇ ਚਲੋ ਮਿਲਦੇ ਹਾਂ ਤੁਹਾਨੂੰ ਘਰ ਪਹੁੰਚ ਕੇ। ਬਸ ਥੋੜ੍ਹਾ ਹੀ ਰਹਿ ਗਿਆ ਆਪਣਾ ਕੰਮ, ਪਾਣੀ ਲੱਗ ਜਾਂਦੇ ਫਿਰ ਆਪਾਂ ਚੱਲਦੇ ਹਾਂ ਘਰ। ਪਹਿਲਾਂ ਆਪਾਂ ਸਿੱਟਤਾ, ਮੰਨ ਲਓ ਰੇਸ ਫੱਕ ਸਿੱਟਣ ਤੋਂ ਪਹਿਲਾਂ ਆਪਾਂ ਕਰੀਆਂ ਸੀ ਕਿਆਰੀਆਂ ਤਿਆਰ, ਪੱਧਰ ਜੀਆਂ ਸਾਫ਼ ਕਰਕੇ ਰੂਟਾਵੀਟਰ ਮਾਰ ਕੇ, ਅਤੇ ਫਿਰ ਉਹਦੇ ਵਿੱਚ ਆਪਾਂ ਫੱਕ ਸਿੱਟੀ ਝੋਨੇ ਦਾ ਵੀ ਸੈੱਟ ਕੇ, ਅਤੇ ਉਹ ਫਿਰ ਆਪਾਂ ਰੂੜੀ ਦੀ ਰੇਹ ਵੀ ਪਾਤੀ ਇਹਦੇ ਉੱਪਰ। ਅਤੇ ਹੁਣ ਆਪਾਂ ਇਹਦੇ 'ਚ ਪਾਣੀ ਛੱਡ ਦਈਏ, ਛੱਡ ਕੇ ਇੱਕੋ ਜਿਹੀਆਂ ਕਰਤੀਆਂ, ਦੇਖੋ ਪਾਣੀ ਸਹੀ ਆ ਰਿਹਾ। ਅਤੇ ਫਿਰ ਆਪਾਂ ਚੱਲਾਂਗੇ ਘਰ। ਅੱਜ ਫੱਕ ਸਟਾਉਣ ਵਾਸਤੇ ਆਪਣੀ ਛੋਟੀ ਫੌਜ ਵੀ ਨਾਲ ਆਈ ਹੈ, ਦੇਖ ਫੁੱਲ ਮਸਤ ਪਾਣੀ ਨਾਲ ਕਿਵੇਂ ਭਿੱਜੇ ਨਹਾਉਂਦੇ ਫਿਰਦੇ ਆ। ਜਲਦੀ ਆਓ, ਜਲਦੀ ਚੱਲੀਏ। ਅੱਗੇ ਆ ਜਾਓ, ਅੱਗੇ ਉਹਦੇ 'ਚ ਨਹੀਂ ਵੜਨਾ, ਕਿਆਰੀ ਖਰਾਬ ਹੋ ਜੂ। ਵਨ ਟੂ ਥ੍ਰੀ ਕਰੀ, ਥ੍ਰੀ ਨਹੀਂ ਕਹਿੰਦਾ, ਫ੍ਰੀ ਕਹਿੰਦਾ ਨਾ ਇਹ, ਥ੍ਰੀ ਕਹਿ, ਫ੍ਰੀ ਨਹੀਂ ਥ੍ਰੀ, ਵਨ ਟੂ ਥ੍ਰੀ, ਫ੍ਰੀ ਨਹੀਂ ਆ, ਥ੍ਰੀ ਹੁੰਦਾ। ਸੋਹਣੇ ਤਾਂ ਲੱਗਦੇ ਨੇ, ਗੰਦੇ ਹੋਏ ਪਏ, ਵੀਡੀਓ ਤਾਂ ਬਣਾ ਦਿੰਦਾ ਗਾ ਪਰ ਹੋਏ ਤਾਂ ਗੰਦੇ ਪਏ। ਜੀ ਅੱਜ ਆਪਾਂ ਚੱਲੇ ਹਾਂ ਤਲਵੰਡੀ ਸਾਬੋ ਤਖ਼ਤ ਸ੍ਰੀ ਦਮਦਮਾ ਸਾਹਿਬ, ਅਤੇ ਅੱਜ ਹੈਗੀ ਆ ਮੱਸਿਆ, ਅਤੇ ਤੁਹਾਨੂੰ ਕਰਾਉਣੇ ਆ ਦਰਸ਼ਨ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ। ਜੀ ਆਪਾਂ ਪਹੁੰਚ ਗਏ ਤਖ਼ਤ ਸ੍ਰੀ ਦਮਦਮਾ ਸਾਹਿਬ, ਇੱਥੇ ਆ ਜਾਂਦੀ ਐਂਟਰੀ, ਇਹ ਐਂਟਰੀ ਗੇਟ ਆ ਪਹਿਲੀਆਂ 'ਚ। ਅਤੇ ਆਪਾਂ ਅੱਜ ਆਏ ਸੀਗੇ ਤੁਹਾਨੂੰ ਜਿਵੇਂ ਦੱਸਿਆ, ਅਤੇ ਅੱਜ ਤੁਹਾਨੂੰ ਕਰਾਉਣੇ ਆ ਗੁਰਦੁਆਰੇ ਦੇ ਦਰਸ਼ਨ। ਅੱਜ ਭੀੜ ਜ਼ਿਆਦਾ ਲੱਗਦੀ, ਅੱਜ ਵੀ ਕਾਫੀ ਆ ਮੱਸਿਆ ਕਰਕੇ, ਸੰਗਤਾਂ ਬਹੁਤ ਪਹੁੰਚੀਆਂ ਨੇ। ਗਰਮੀ ਬਹੁਤ ਹੋਈ ਹੋਈ ਹੈ, ਚਲੋ ਜੀ ਆਪਾਂ ਗੱਡੀ ਕਰ ਦਈਏ ਪਾਰਕਿੰਗ ਅਤੇ ਫਿਰ ਕਰਾਉਣੇ ਆ ਤੁਹਾਨੂੰ ਦਰਸ਼ਨ, ਚੱਲਦੇ ਹਾਂ ਆਪਾਂ। ਮੇਨ ਗੇਟ ਸੀ ਉੱਥੇ ਰਸ ਸੀਗਾ ਜ਼ਿਆਦਾ ਹੀ, ਅਤੇ ਆਪਾਂ ਨੂੰ ਗੱਡੀ ਦੂਰ ਖੜ੍ਹੀ ਕਰਨੀ ਪੈਣੀ ਸੀ, ਅਤੇ ਹੁਣ ਆਪਾਂ ਜਾਂਦੇ ਹਾਂ ਕੋਈ ਦੂਸਰਾ ਗੇਟ ਆ ਗੁਰਦੁਆਰਾ ਸਾਹਿਬ ਦਾ, ਅਤੇ ਆਪਾਂ ਦੂਸਰੇ ਗੇਟ ਵਿੱਚ ਵੀ ਦੇਖਦੇ ਹਾਂ, ਜੇ ਖੁੱਲ੍ਹਾ ਹੋਇਆ ਤਾਂ ਐਂਟਰੀ ਕਰਦੇ ਹਾਂ, ਅਤੇ ਨਹੀਂ ਫਿਰ ਉੱਥੇ ਹੀ ਆਪਾਂ ਨੂੰ ਦੂਰ ਗੱਡੀ ਰੋਕ ਕੇ ਜਾਣੀ ਪੈਣੀ ਹੈ। ਆ ਜਾਂਦਾ ਜੀ ਦੂਸਰਾ ਗੇਟ, ਇਹ ਜਮਾਂ ਤਖ਼ਤ ਦੇ ਕੋਲ ਪਹੁੰਚ ਜਾਂਦਾ ਅੰਦਰਲੇ ਸਾਈਡ। ਹਾਂ ਖੁੱਲ
ਖੁੱਲ੍ਹਾ ਹੀ ਆ, ਨਾਲੇ ਇੱਧਰ ਰਸ ਘੱਟ ਆ, ਦੇਖ ਸਕਦੇ ਹੋ ਆ ਬਹੁਤ ਸੋਹਣਾ ਗੁਰਦੁਆਰਾ ਬਣਿਆ ਪਾਣੀ ਦੇ ਵਿੱਚ, ਤਲਾਅ ਦੇ ਵਿੱਚ, ਬਹੁਤ ਸੋਹਣੀ ਪੋਜੀਸ਼ਨ ਆ। ਲਓ ਜੀ ਗੱਡੀ ਕਰਦੀ ਆਪਾਂ ਪਾਰਕ, ਅਤੇ ਨਾਲੇ ਬੰਨਣੀ ਹੈ ਰੁਮਾਲ ਸਿਰ 'ਤੇ, ਸਿਰ ਨੰਗਾ ਆਪਣਾ, ਅਤੇ ਛਾਵੇਂ ਲਾ ਦਈਏ ਗੱਡੀ, ਅਤੇ ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ ਗੱਡੀ ਕਰਤੀ ਆਪਾਂ ਪਾਰਕ, ਛਾਵੇਂ ਲਾਤੀ ਗੱਡੀ, ਅਤੇ ਨਾਲੇ ਤਾਂ ਗੱਡੀ ਤਪਣੀ ਨਹੀਂ ਹੈਗੀ ਆਪਣੀ, ਅਤੇ ਫਿਰ ਹੁਣ ਆਪਾਂ ਚੱਲਦੇ ਹਾਂ ਤਖ਼ਤ ਸ਼੍ਰੀ ਦਮਦਮਾ ਸਾਹਿਬ 'ਤੇ ਮੱਥਾ ਟੇਕ ਲਈਏ, ਅਤੇ ਫਿਰ ਕਰਾਂਗੇ ਇਸ਼ਨਾਨ, ਅਤੇ ਕਰਾਉਂਦੇ ਹਾਂ ਤੁਹਾਨੂੰ ਤਖ਼ਤ ਸ਼੍ਰੀ ਦਮਦਮਾ ਦੇ ਦਰਸ਼ਨ। ਇੱਧਰ ਆ ਜਾਂਦਾ ਤਖ਼ਤ ਗੁਰਦੁਆਰਾ ਸਾਹਿਬ। ਚਲੋ ਜੀ ਆਪਾਂ ਕਰਦੇ ਹਾਂ ਐਂਟਰੀ ਦਰਬਾਰ ਸਾਹਿਬ ਦੇ ਵਿੱਚ। ਵਾਹਿਗੁਰੂ ਸਤਨਾਮ। ਇੱਧਰ ਨਾ ਜਾ, ਇੱਧਰ ਨਾ ਜਾ, ਇੱਧਰ ਇੱਧਰ ਨਿਸ਼ਾਨ ਰਹਿਣ ਪੰਥ ਮਹਾਰਾਜ ਜੀ ਲਓ ਜੀ ਸਨਾਨ ਆਪਾਂ ਕਰ ਲਿਆ ਅਤੇ ਮੱਥਾ ਵੀ ਟੇਕ ਲਿਆ ਆਪਾਂ, ਅਤੇ ਹੁਣ ਆਪਾਂ ਚੱਲਦੇ ਹਾਂ ਸ਼੍ਰੀ ਦਮਦਮਾ ਸਾਹਿਬ ਦੇ ਵਿੱਚ। ਆਪਾਂ ਮੱਥਾ ਵੀ ਟੇਕ ਲਿਆ ਗੁਰਦੁਆਰਾ ਸਾਹਿਬ ਵਿੱਚ, ਅਤੇ ਆਪਾਂ ਸਨਾਨ ਵੀ ਕਰ ਲਿਆ। ਇੱਥੇ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਦੇ ਤਲਾਬ ਆ ਜਾਂਦਾ, ਜੋ ਕਿ 7 ਬਿਮਾਰੀਆਂ ਦੂਰ ਕਰਦਾ, ਉਹ ਆ ਜਾਂਦਾ ਜਮਾਂ ਦਰਬਾਰ ਸਾਹਿਬ ਦੇ ਕੋਲ, ਉਸਨੂੰ ਬੋਲਿਆ ਜਾਂਦਾ 7 ਚੁੰਡਾ ਤਲਾਬ। ਇੱਥੇ ਜਦੋਂ ਵੀ ਆਓ ਸਨਾਨ ਕਰਕੇ ਜਾਇਆ ਕਰੋ, ਅਤੇ ਇੱਥੇ 7 ਬਿਮਾਰੀਆਂ ਦਾ, ਕੋਈ ਵੀ 7 ਬਿਮਾਰੀਆਂ ਹੋਣ ਉਹਨਾਂ ਦਾ ਇਲਾਜ ਹੁੰਦਾ, ਠੀਕ ਹੋ ਜਾਂਦਾ, ਸਰਦਾ ਨਾਲ ਬੰਦਾ ਇਹ ਸਰਦਾ ਰੱਖਦਾ। ਭਾਈ ਸੀ ਭੋਰਾ ਸਾਹਿਬ ਦੇ ਵਿੱਚ ਨੌਵੀਂ ਪਾਤਸ਼ਾਹੀ, ਇੱਥੇ ਦੇਰੀ ਦਾ ਮੁੱਢ ਹੈ, ਤੁਸੀਂ ਕਰ ਸਕਦੇ ਦਰਸ਼ਨ। ਸੋ ਜੀ ਇਹ ਆ ਜਾਂਦਾ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਸਾਹਿਬ। ਲਓ ਜੀ ਆਪਾਂ ਪਹੁੰਚ ਗਏ ਗੱਡੀ ਕੋਲ, ਅਤੇ ਆਪਾਂ ਮੱਥਾ ਟੇਕ ਆਉਂਦਾ। ਲਓ ਜੀ ਦਰਬਾਰ ਸਾਹਿਬ ਦੇ ਕਰਾ ਦੇ ਤੁਹਾਨੂੰ ਦਰਸ਼ਨ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ, ਲਾਈਕ ਕਰਦਿਆ ਕਰੋ ਅਤੇ ਕਮੈਂਟ ਕਰਦਿਆ ਕਰੋ। ਅਤੇ ਹੁਣ ਆਪਾਂ ਚੱਲਦੇ ਹਾਂ ਅੱਗੇ, ਗਰਮੀ ਬਹੁਤ ਜ਼ਿਆਦਾ ਆ, ਪੈਰਾਂ 'ਤੇ ਛਾਲੇ ਹੋ ਗਏ, ਵੀ ਪੈਰ ਪੱਕ ਗਏ ਨੇ, ਛਾਲੇ ਹੋ ਗਏ। ਲਓ ਜੀ ਗਰਮੀ ਸੀਗੀ ਬਾਹਲੀ, ਅਤੇ ਗੁਰਦੁਆਰੇ ਮੰਨ ਲਓ ਵੀ ਥੋੜ੍ਹਾ ਜਿਹਾ ਜਾਇਆ ਗਿਆ, ਕਾਫੀ ਗੁਰਦੁਆਰੇ ਹਜੇ ਰਹਿ ਗਏ ਨੇ। ਅਤੇ ਆਪਾਂ ਜਿੱਦੇ ਕਦੇ ਠੰਡ ਜੀ ਹੋਈ, ਮੌਸਮ ਵਧੀਆ ਹੋਇਆ, ਖੁੱਲ੍ਹਾ ਜਿਹਾ ਟਾਈਮ ਕੱਢ ਕੇ ਫਿਰ ਆਵਾਂਗੇ ਆਪਾਂ, ਫਿਰ ਤੁਹਾਨੂੰ ਦਿਖਾਵਾਂਗੇ ਸਾਰਾ ਗੁਰੂ ਘਰ ਤਲਵੰਡੀ ਸਾਹਿਬ ਉਹਦੇ। ਅਤੇ ਹੁਣ ਆਪਾਂ ਚੱਲੇ ਹਾਂ
ਪਿੰਡ ਨੂੰ ਤੇ ਗਰਮੀ ਬਹੁਤ ਹੋਈ ਪਈ ਆ। ਚਲੋ ਮਿਲਦੇ ਆ ਘਰ ਪਹੁੰਚ ਕੇ ਫਿਰ।